अऊज़ु बिल्लाहि मिन शैतानिर रजीम, बिस्मिल्लाहिर रहमानिर रहीम। अस्सलाम वालेकुम व रहमतुल्लाहि व बरकातुहू। उम्मीद करता हूँ कि मेरे बहन भाई साहब ठीक होंगे। अल्हम्दुलिल्लाह बन भी हो, अल्लाह पाक ज़्यादा एहसान, अल्लाह पाक ज़्यादा शुक्र है। अच्छी ठीक हाँ, जिस हाल चला पाक रखे शुक्र अल्हम्दुलिल्लाह, लखा करोड़ों की ज़्यादा शुक्र है। सड़ी दुआ साढ़े बहन भाइयों वास्ते अल्लाह पाक साहब सेहत दवे, तंदरुस्ती दवे, अपने समझ रखे, आमीन सुम आमीन। और जो सारे दोस्त बुजुर्ग बहन भी बीमार है, अल्लाह पाक उन्हें सेहत दवे, तंदुरुस्त दवे। और जो मुसीबत बच्चे है किसी, अल्लाह पाक उनकी मुश्किल आसान करे, उन्होंने अपने हिफ्ज़ मान सीखे, आमीन सुम आमीन। इस नेक दुआ करिए अपने बड़े का आगाज़ जी। मैं थोड़ा भाई मोहम्मद अरसलान, फिर जो थोड़ा चैनल मोहम्मद दानिश ब्लॉग एन बी ओ। अज मैं अज अलहमदुल्ला अज अम्मी का ऑपरेशन का जोड़ा वा टाइम दवा 9 बजे का दिता है वह डॉक्टर ने। तो मैं सब बहन भाई अगर रिक्वेस्ट करा कि अपील भी है मेरे बहन भाई सारे जिन्हें मेरे बहन भाई है दोस्त व बुजुर्ग आ सब मेरी अम्मी जी वास्ते दुआ करिए, अल्लाह पाक मेरी माँ सेहत तंदुरुस्त दे और अपने समाज रखे, आमीन सुम आमीन। जरूर मेरे बहन भाई ने अमीन जीवन वास्ते दुआगो रहना वा, अल्लाह पाक मेरी माँ सेहत तंदुरुस्त दे, दुआगो रहियो। तो इंशाल्लाह अपना जरा अगला ब्लॉग अपना शेयर करेंगे। बिस्मिल्लाहिर्रहमानिर्रहीम, अस्सलाम वालेकुम। उम्मीद करते हैं बहन भाई ठीक होंगे। इस पैरी दवाना आए तो ब्लॉग शुरू करते वीडियो शुरू करते पहला छोटी एक बहन चैनल पर भरा ने मोहम्मद दानिश ब्लॉग स्कैप किया, सब्सक्राइब कर ले और बेल आइकन दबाकर जरूर प्रेस करो ताकि साड़ी हर आने वाली वीडियो का नोटिफिकेशन बहन भाइयों तक पहुँच सके। अच्छा जी, अभी भी कुछ इस तरह दियाँ नाश्ता करा के सब बस अपने अपने कामों चल गए, कामों के मतलब काम हो रहा अपने घर का, मतलब बहन भाइयों की दुआवा ना तो बाहर डोगी बोल रहे हैं मेरे बहन भाई महसूस ना कर डोगी भी शोर आ रहा कि नाल हमसाया का डोगी जरा बोल रहा वा। तो नाश्ता करा के अम्मी जी ने पीन कर दी, तो मेरे भैन भाई मतलब मेरे को पीन नहीं होंगे है, तो पीन अम्मी जी करके तो मछला चल गया प्लाट च गए। तो दोपहर का खाना भी जो उन्होंने वास्ते तैयार करना वा, तो मैं तनादेश मोहम्मद दानिश अनाय फातमा घर फिर शुरू हो गया। अच्छा पक्का था मेरी गिर करके बच्चे मछला सुते पे झली बन के झली बन दी ना दोनों भी सुते पे हैं, तो मैं सोचा भी नादश नहीं नादश कह रही सुना भी ना पकौड़े बना के दो। तो आलू पांच है गए थे, मैं चलो ताे वास्ते गुजार दोपहर वास्ते उन्होंने वास्ते खाना तैयार करना, जो भी मैं खाने तैयार करूँगी अपने भैन भाइयों के नाल भी शेयर करूँगी। क्योंकि एक नाम मुहम्मद दान का जरा ना मुहम्मद दानिश ये ना चेंज कर देना, क्योंकि कला मुहम्मद नाम खाना है, क्योंकि एक साड़ी माँ जी है कहती है मतलब ठीक नहीं होंगे है शायद ना चेंज किया अल्लाह तला शफा दे दे अल्लाह ने शफा दे दे ना यदा है मुहम्मद मुहम्मद क्या करना ना है अल्लाह मुहम्मद दानिश जरा चेंज कर दिता कला मुहम्मद ना मुहम्मद ना तो बुलाया करना मुहम्मद। अल्लाह तला जीडिया मेरिया भैन को औलाद नहीं है अल्लाह तला मैंने सबनों लाता फरमावे, जीडिया मेरिया भैन झोली खाली है अल्लाह तला मेरी दुआ अल्लाह तला जरूर कबूल कर दे इंशाला, जीडिया मेरिया भैन औलाद तो खाली झोली खाली अल्लाह तला उन्होंने झोलियाँ भरी अल्लाह तला उन्होंने झोलियाँ अल्लाह तला उन्होंने घर खुशियाँ दे मेरे घर मतलब बच्चे खेलते हैं तो टेंशन परेशानी होंगी बच्चे जड़े
ਟੈਂਸ਼ਨਾਂ ਪਰੇਸ਼ਾਨੀਆਂ ਦੂਰ ਕਰ ਦਿੰਦੇ ਓਕੇ ਟੈਂਸ਼ਨਾਂ ਪਰੇਸ਼ਾਨੀਆਂ ਜਿਹੜੀਆਂ ਬੱਚਿਆਂ ਨੂੰ ਯੂਟਿਊਬ 'ਤੇ ਦੇਖ ਲੈਣ ਟੈਂਸ਼ਨਾਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਜਿਹੜੀਆਂ ਮੇਰੀਆਂ ਭੈਣਾਂ ਔਲਾਦ ਤੋਂ ਕਰਦੀ ਅੱਲਾਹ ਤਾਲਾ ਦੇ ਭੈਣ ਭਾਈ ਮੇਰੇ ਔਲਾਦ ਤੋਂ ਚੋਰੀ ਕਰ ਲਈ ਅੱਲਾਹ ਤਾਲਾ ਨੂੰ ਨੇਕ ਸਾਰੀ ਔਲਾਦ ਦੇਵੇ ਕਿਸੇ ਸਦਕੇ ਅੱਲਾਹ ਤਾਲਾ ਜਿਹਨਾਂ ਪਰੇਸ਼ਾਨੀਆਂ ਦੁੱਖ ਤਕਲੀਫਾਂ ਜਾਂ ਅੱਲਾਹ ਤਾਲਾ ਉਹਨਾਂ ਦੇ ਭੈਣ ਭਾਈਆਂ ਦੇ ਦੁੱਖ ਤਕਲੀਫਾਂ ਦੂਰ ਕਰੇ ਕਿਸੇ ਸਦਕੇ ਅੱਲਾਹ ਤਾਲਾ ਸਾਡੇ ਦੁੱਖ ਤਕਲੀਫ ਦੂਰ ਕਰੇ ਅਤੇ ਮੇਰੇ ਮੁਹੰਮਦ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਦੁਆ ਕਰੀ ਅੱਲਾਹ ਤਾਲਾ ਦਾ ਦੁੱਖ ਜਿਹੜਾ ਦੁੱਖ ਕਰਦੇ ਉਹ ਠੀਕ ਹੋ ਜਾਵੇ ਔਰ ਗੱਲਾਂ ਕਰਨ ਲੱਗ ਪਏ ਕਿਉਂਕਿ ਗੱਲ ਨਹੀਂ ਕਰਦਾ ਹੈਗਾ ਮਾਸ਼ਾ ਨਾ ਫਾਤਮਾ ਗੱਲ ਕਰਦੇ ਅਤੇ ਦਾਨਸ਼ ਮੇਰਾ ਮੁਹੰਮਦ ਸੋਰੀ ਫਿਰ ਦਾਨਸ਼ ਨਿਕਲਾਇਆ ਮੁਹੰਮਦ ਮੇਰੇ ਦਾਨ ਗੱਲਾਂ ਕਰਨ ਲੱਗ ਪਵੇ ਕਿਉਂਕਿ ਇਹਨਾਂ ਦੋਨਾਂ ਤਬੀਅਤ ਨਹੀਂ ਸੀ ਠੀਕ ਹੈ ਫਿਰ ਮੈਡੀਸਨ ਲਿਆ ਕਿਉਂਕਿ ਮੌਸਮ ਜਿਹੜਾ ਚੇਂਜ ਹੋ ਰਿਹਾ ਵਾ ਹਰ ਕੋਈ ਹੁਣ ਮਤਲਬ ਬਿਮਾਰ ਹੋ ਰਿਹਾ ਵਾ ਅਤੇ ਇਸ ਵਾਸਤੇ ਮੈਡੀਸਨ ਲਿਆਉਂਦੀ ਸੀ ਨਾਇਰ ਫਾਤਮਾ ਅਤੇ ਮੁਹੰਮਦ ਦਾਨ ਦੀ ਵੀ ਲਿਆਉਂਦੀ ਸੀਗੀ ਅਤੇ ਹੁਣ ਮੈਡੀਸਨ ਹੁਣ ਸੌਂ ਗਏ ਟਾਈਮ ਨਾਲ ਜਦੋਂ ਵਾਪਸੀ ਉੱਠੂਗੇ ਫਿਰ ਉਹਨਾਂ ਨੂੰ ਮੈਡੀਸਨ ਵੀ ਦੇਵਾਂਗੇ ਅਤੇ ਮੇਰੇ ਫਿਰ ਭੈਣ ਭਾਈ ਦੇ ਅੱਛਾ ਜੀ ਪਕੌੜੇ ਮਾਸ਼ਾਅੱਲਾ ਦੇਖੋ ਮੈਨੂੰ ਕਰ ਲਏ ਪਲੇਟ ਵਿੱਚ ਆਹ ਪਕੌੜੇ ਥੋੜ੍ਹੇ ਜਿਹੇ ਜ਼ਿਆਦਾ ਕਿਉਂਕਿ ਘੀ ਜਿਹੜਾ ਗਰਮ ਹੋ ਗਿਆ ਸੀਗਾ ਜ਼ਿਆਦਾ ਜਲ ਗਏ ਕੋਈ ਗੱਲ ਨਹੀਂ ਅਤੇ ਮਾਸ਼ਾਅੱਲਾ ਦੇਖੋ ਪਕੌੜੇ ਜਿਹੜੇ ਬਣ ਕੇ ਹੋ ਚੁੱਕੇ ਤਿਆਰ ਅਤੇ ਹੁਣ ਨਾਲ ਚਟਨੀ ਵਗੈਰਾ ਤਾਂ ਨਹੀਂ ਹੈਗੀ ਕੋਈ ਗੱਲ ਨਹੀਂ ਇਸ ਤਰ੍ਹਾਂ ਹੀ ਨਾਇਰ ਫਾਤਮਾ ਦੇਖੋ ਹੋ ਰਹੀ ਹੈ ਆ ਸੁੱਤੀ ਉੱਠ ਗਈ ਹੁਣ ਤੰਗ ਕਰੂੰਗੀ ਜੀਜਾ ਬਣਾਇਆ ਨਾ ਵਾਸਤੇ ਜੀਜਾ ਹਾਂਜੀ ਜੀਜਾ ਖਾ ਲਓ ਹਾਂ ਹਾਂ ਜੀਜਾ ਖਾ ਲਓ ਅੱਛਾ ਜੀ ਪਾਣੀ ਪਾ ਕੇ ਉੱਪਰ ਰੱਖ ਲਿਆ ਪਾਣੀ ਗਰਮ ਹੋ ਚੁੱਕਿਆ ਅੱਛੀ ਤਰ੍ਹਾਂ ਪਿਆਜ਼ ਕਾਲੀ ਮਿਰਚ ਨਮਕ ਇਹ ਵਿੱਚ ਮੈਂ ਮਿਕਸ ਕਰ ਦਿੰਦੀ ਇਸ ਤਰ੍ਹਾਂ ਕਾਲੀ ਮਿਰਚ ਨੂੰ ਜਿਹੜਾ ਮੈਂ ਪੀਸ ਲਿਆ ਬਰੀਕ ਕਰ ਲਿਆ ਵਾ ਕੁੰਡੀ ਵਿੱਚ ਅਤੇ ਪਿਆਜ਼ ਵੀ ਜਿਹੜਾ ਮੈਂ ਬਰੀਕ ਬਰੀਕ ਕੱਟ ਚੁੱਕੀ ਹਾਂ ਵਿੱਚ ਮਿਕਸ ਕਰ ਦਿੰਦੀ ਕਿਉਂਕਿ ਹਵਾ ਵੀ ਚੱਲੀ ਜਾ ਰਹੀ ਹੈ ਅਤੇ ਫਿਰ ਸਿਲੰਡਰ ਨੂੰ ਚੁੱਲ੍ਹੇ ਨੂੰ ਚੁੱਲ੍ਹੇ ਨੂੰ ਜਿਹੜਾ ਸੇਕ ਨਹੀਂ ਲੱਗਦਾ ਚਾਵਲ ਜਿਹੜੇ ਮੈਂ ਚੁਗਲੇ ਸੀ ਅੱਛੀ ਤਰ੍ਹਾਂ ਚੁੱਕ ਕੇ ਇਹਨੂੰ ਅੱਛੀ ਤਰ੍ਹਾਂ ਮੈਂ ਵਾਸ਼ ਕੀਤਾ ਥੋੜ੍ਹੀ ਦੇਰ ਵਾਸਤੇ ਇਹਨੂੰ ਭਿਓ ਕੇ ਭੇਂ ਕੇ ਰੱਖਿਆ ਅਤੇ ਪਾਣੀ ਮੈਂ ਨਿਕਾਲ ਕੇ ਇਹ ਵੀ ਨਾਲ ਮਿਕਸ ਕਰ ਦਿੰਦੀ ਚਮਚਾ ਨਹੀਂ ਮਿਲਿਆ ਸਾਰਾ ਨਾਲ ਹੀ ਡੋਈ ਲਈ ਹੈ ਅੱਛੀ ਤਰ੍ਹਾਂ ਬਣਾਉਂਗੀ ਤਿਆਰ ਕਰੂੰਗੀ ਫਿਰ ਜਦੋਂ ਪੱਕ ਗਏ ਫਿਰ ਐਂਡ 'ਤੇ ਇੱਕ ਚਮਚ ਪਾਉਂਗੀ ਵਿੱਚ ਮਿਕਸ ਕਰੂੰਗੀ ਇਹਦੇ ਘੇ ਦਾ ਉੱਪਰ ਦੇ ਦਿੰਦੀ ਮੈਂ ਢੱਕਣ ਪੱਕ ਕੇ ਤਿਆਰ ਹੋ ਜਾਂਦੀ ਹੈ ਦਾਨਿਸ਼ ਜਿਹੜਾ ਰੋ ਰਿਹਾ ਵਾ ਬਾਹਰ ਨਾ ਤਾਂ ਲੈ ਕੇ ਹੀ ਨਾ ਫਾਤਮਾ ਸੁੱਤੀ ਪਈ ਅੱਧੂ ਜਿਹੜਾ ਬੱਚਿਆਂ ਦਾ ਮੈਂ ਨਾਲ ਗਰਮ ਕਰਕੇ ਰੱਖਿਆ ਕਿਉਂਕਿ ਖਿਚੜੀ ਨੂੰ ਪਾਣੀ ਜਿਹੜਾ ਥੋੜ੍ਹਾ ਜ਼ਿਆਦਾ ਲੈਂਦੀ ਹੈ ਇਸ ਵਾਸਤੇ ਥੋੜ੍ਹਾ ਮੈਂ ਜ਼ਿਆਦਾ ਪਾਣੀ ਲਾਇਆ ਅਤੇ ਜਿਹੜੇ ਮਤਲਬ ਦੂਸਰੇ ਚਾਵਲ ਬਣਾਵਾਂ ਉਹ ਇਸ ਤਰ੍ਹਾਂ ਨਹੀਂ ਬਣਦੇ ਇਹ ਨਹੀਂ ਮੈਂ ਰੈੱਡ ਮਿਰਚ ਵੀ ਨਹੀਂ ਪਾਈ ਨਾ ਮੈਂ ਇਹਦੇ ਵਿੱਚ ਹਰੀ ਮਿਰਚ ਪਾਈ ਸਿਰਫ ਕਾਲੀ ਮਿਰਚ ਹਲਕੀ 'ਚ ਪਾ ਕੇ ਬੱਚਿਆਂ ਨੂੰ ਬਣਾ ਕੇ ਦਿੰਦੀ ਕਿਉਂਕਿ ਜਦੋਂ ਵੱਡੇ ਤਬੀਅਤ ਠੀਕ ਹੋਵੇ ਵੱਡੇ ਨੂੰ ਮਿੱਠੀ ਚੀਜ਼ ਖਾਣ ਨੂੰ ਦਿਲ ਨਹੀਂ ਕਰਦਾ ਫਿਰ ਬੱਚੇ ਨਾਇਰ ਫਾਤਮਾ ਪਰਸੋਂ ਮੈਂ ਮਿੱਠੀ ਚੀਜ਼ ਖਿਲਾਈ ਮਤਲਬ ਦਲੀਆ ਵਗੈਰਾ ਬਣਾਇਆ ਸੀ ਇਹਨਾਂ ਨਾਇਆ ਨੇ ਨਹੀਂ ਖਾਧਾ ਹੈਗਾ ਤਾਂ ਅਤੇ ਇਸ ਵਾਸਤੇ ਫਿਰ ਮੈਂ ਕਿਹਾ ਚਲੋ ਖਿਚੜੀ ਨਮਕੀਨ ਜੀ ਬਣਾ ਕੇ ਨਾ ਇਹਨਾਂ ਨੂੰ ਦਾਲ ਪਾ ਕੇ ਬਣਾ ਕੇ ਦਿੰਦੀ ਹਲਕੀ 'ਚ ਮਿਰਚ ਪਾ ਕੇ ਖਾ ਲੂਗੇ ਕਿਉਂਕਿ ਦੁੱਧ ਵੀ ਕਮ ਪੀਂਦੇ ਆ ਮੈਡੀਸਨ ਦੇ ਦਿੱਤੀ ਸੀ ਨਾਇਰ ਫਾਤਮਾ ਮੁਹੰਮਦ ਅਰਸ਼ ਨੇ ਦਿੱਤੀ ਅਤੇ ਕੋਲ ਦੇ ਜਲਦੀ ਜਲਦੀ ਚੁੱਕ ਲੈਣੀ ਖਿਚੜੀ ਹੋ ਜਾਂਦੀ ਮੇਰੀ ਪੱਕ ਤਿਆਰ
ਸਭ ਤੋਂ ਪਹਿਲੇ ਅੱਬੂ ਨਾਲ ਮੈਂ ਚਾਹ ਕਲਾਈ ਆ, ਕਿਉਂਕਿ ਮੁਹੰਮਦ ਦੇ ਪਾਪਾ ਕੰਮ ਕਰਨ ਦੇ ਉੱਪਰ। ਅਤੇ ਮਾਸ਼ਾਅੱਲਾ ਖਿਚੜੀ ਜਿਹੜੀ ਮੇਰੀ ਬਣ ਕੇ ਤਿਆਰ ਹੋ ਚੁੱਕੀ ਹੈ। ਮੈਂ ਦਾਨਿਸ਼ਿੰਗਸ ਲਾ ਕੇ ਆਈ ਹਾਂ, ਪਾਣੀ ਜਿਹੜਾ ਸਾਰਾ ਖੁਸ਼ਕ ਹੋ ਚੁੱਕਿਆ, ਹਲਕਾ ਹਲਕਾ ਪਾਣੀ ਹੈਗਾ, ਬਸ ਖਿਚੜੀ ਮਾਸ਼ਾਅੱਲਾ ਪੱਕ ਕੇ ਤਿਆਰ ਹੋ ਚੁੱਕੀ ਹੈ। ਹੁਣ ਵਿੱਚ ਮਿਕਸ ਕਰ ਦਿੰਦੀ ਘਿਓ, ਸਿਰਫ 2 ਚਮਚ, ਜ਼ਿਆਦਾ ਨਹੀਂ, 1 ਚਮਚ ਥੋੜ੍ਹਾ ਜਿਹਾ, ਹਾਫ। ਬੱਚੇ ਸੁੱਤੇ ਪਏ, ਬੱਚੇ ਉੱਠਦੇ, ਫਿਰ ਮੈਂ ਠੰਡਾ ਕਰਕੇ ਅਨਾਜ ਦਾਨਿਸ਼ ਨੂੰ ਖਿਲਾਉਂਦੀ ਹਾਂ। ਮਾਸ਼ਾਅੱਲਾ ਖਿਚੜੀ ਜਿਹੜੀ ਮੇਰੀ ਬਣ ਕੇ ਤਿਆਰ ਹੋ ਚੁੱਕੀ ਹੈ। ਮੈਂ ਦਾਨਿਸ਼ਿੰਗਸ ਲਾ ਕੇ ਆਈ ਹਾਂ, ਪਾਣੀ ਜਿਹੜਾ ਸਾਰਾ ਖੁਸ਼ਕ ਹੋ ਚੁੱਕਿਆ, ਹਲਕਾ ਹਲਕਾ ਪਾਣੀ ਹੈਗਾ, ਬਸ ਖਿਚੜੀ ਮਾਸ਼ਾਅੱਲਾ ਪੱਕ ਕੇ ਤਿਆਰ ਹੋ ਚੁੱਕੀ ਹੈ। ਹੁਣ ਵਿੱਚ ਮਿਕਸ ਕਰ ਦਿੰਦੀ ਘਿਓ, ਸਿਰਫ 2 ਚਮਚ, ਜ਼ਿਆਦਾ ਨਹੀਂ, 1 ਚਮਚ ਥੋੜ੍ਹਾ ਜਿਹਾ, ਹਾਫ। ਬੱਚੇ ਸੁੱਤੇ ਪਏ, ਬੱਚੇ ਉੱਠਦੇ, ਫਿਰ ਮੈਂ ਠੰਡਾ ਕਰਕੇ ਅਨਾਜ ਦਾਨਿਸ਼ ਨੂੰ ਖਿਲਾਉਂਦੀ ਹਾਂ।